ਇੱਧਰ ਕੰਮ ਜਾ ਰਹੀ ਆ। ਗ੍ਰੀਨ ਜਿਹੜਾ ਨਾ ਕਲਰ, ਇਹ ਮਾਸ਼ਾਅੱਲਾ ਬੜਾ ਖੂਬਸੂਰਤ ਆ। ਮਾਸ਼ਾਅੱਲਾ ਜੀ, ਚੈੱਕ ਕਰੀ ਸਕਦੇ ਹੋ। ਮਾਸ਼ਾਅੱਲਾ ਜੀ, ਸਾਡਾ ਪੀਜ਼ਾ ਵੀ ਨਾਲ ਆਈ ਆ। ਚਲੋ, ਕਾਫੀ ਮਿਹਨਤ ਕਰੀ, ਇਤਨੀ ਖੂਬਸੂਰਤ ਇਹ ਰੈਟਿੰਗ ਕੀਤੀ ਨੇ। ਅਸਲਾਮ ਵਾਲੇਕੁਮ, ਉਮੀਦ ਕਰਨਾ ਸਾਰੇ ਭੈਣਾਂ ਭਰਾ ਬਜ਼ੁਰਗ ਠੀਕ ਠਾਕ ਹੋ, ਸੋ ਖੁਸ਼ ਪਾਏ ਸੋ, ਅੱਲਾਹ ਤਾਲਾ ਨੇ ਸੋ ਅਮਾਨੀ ਚ ਸੋ। ਅੱਜ ਨਹੀਂ ਵੀਡੀਓ ਨਾ ਕਰਨੇ ਆਗਾਜ਼, ਤੁਸੀਂ ਦੱਸਣਾ ਚੱਲਾਂ ਇਸ ਟਾਈਮ ਮੈਂ ਮੌਜੂਦ ਹਾਂ ਪਲੋਟਾਂ, ਔਰ ਪਲੋਟਾਂ ਇੱਥੇ ਆਇਆ ਸਾਂ ਕਿ ਅਸਾਂ ਜਾਣਾ ਸਾਂ ਖਾਦਮਾਬਾਦ ਲੈਟਿੰਗ ਤੱਕਣੇ ਵਾਸਤੇ, ਨਾਲ ਤੁਸੀਂ ਭੈਣਾਂ ਭਰਾ ਲੈਟਿੰਗ ਦੱਸਾਂ ਨਾਲ, ਔਰ ਉਸ ਤੋਂ ਬਾਅਦ ਅਸੀਂ ਦੱਸਣਾ ਇੱਥੇ ਪੁੱਜੇ ਹਾਂ ਸ਼ਾਹਰ ਰਹੇ ਹਾਂ ਆਖਿਆ, ਤਾਂ ਉਹ ਵੀ ਇੱਧਰ ਆਈਏ, ਤਾਂ ਹੁਣ ਅਸਾਂ ਇੱਥੇ ਬੈਠੇ, ਮੈਂ ਕੁਝ ਪਹਿਲੇ ਖਾਸਾਂ ਵੀ ਸਾਂ, ਫਿਰ ਇੱਥੋਂ ਅੱਗੇ ਅਸਾਂ ਮੁੜੀ ਚਲਸਾਂ ਖਾਦਮਾਬਾਦ ਵਾਲੀ ਸਾਈਡ। ਅੱਜ ਚੱਲੀ ਅਸੀਂ ਲੈਟਿੰਗ ਦੱਸਣੇ ਹਾਂ। ਮਾਸ਼ਾਅੱਲਾ ਜੀ, ਸਾਡੇ ਫਰਾਈਜ਼ ਜਿਹੜੇ ਉਹ ਆਈ ਚੁੱਕੇ, ਔਰ ਪਹਿਲੇ ਅਸਾਂ ਖਾਣੇ ਆ ਫਰਾਈਜ਼, ਫਿਰ ਉਸ ਤੋਂ ਬਾਅਦ ਅਸੀਂ ਸਾਡਾ ਪੀਜ਼ਾ, ਤਾਂ ਫਿਰ ਪੀਜ਼ਾ ਖਾਸਾਂ। ਫਰਾਈਜ਼ ਜਿਹੜਾ ਗਰਮ ਹੈ, ਗਰਮ ਗਰਮ ਖਾਸਾਂ ਦਾ ਜ਼ਿਆਦਾ ਟੇਸਟ ਰੋਸੀ, ਅਤੇ ਜੇ ਠੰਡੇ ਹੋ ਜਾਂ ਫਿਰ ਟੇਸਟ ਕੌਣ ਲੈਣੀ। ਸ਼ਾਹ ਜੀ, ਭੁੱਖ ਲਈ ਵੀ ਕੌਣੀ? ਅੱਜ ਮੈਂ ਬੜੀ ਭੁੱਖ ਲੱਗੀ ਵੀ ਨੇ, ਅੱਜ ਮੈਂ ਨਾਸ਼ਤਾ ਕੀਤਾ ਸਾ, ਆਈਕਮ ਬੜੇ ਕਿਤੇ ਮੈਂ ਆ। ਮਾਸ਼ਾਅੱਲਾ ਜੀ, ਸਾਡਾ ਪੀਜ਼ਾ ਵੀ ਨਾਲ ਆਈ ਆ। ਅਸਾਂ ਹੁਣ ਫਰਾਈਜ਼ ਦਾ ਜਾਂ ਕੌਣੀ ਮੁੱਕੇ, ਫਰਾਈਜ਼ ਮੰਗਾਉਣੇ ਆ ਤਾਂ ਫਿਰ ਪੀਜ਼ਾ ਖਾਣੇ ਆ। ਅੱਛਾ ਜੀ, ਤੁਸੀਂ ਦੱਸਣੇ ਚੱਲੇ ਹਾਂ ਸ਼ਾਹਰਾ ਮੋਟਰਸਾਈਕਲ ਇੱਥੇ ਕੰਮ ਦੱਸਾਂ, ਇੱਥੋਂ ਖਾਲੀ ਜੀ ਮੀਂਹ ਹੈ, ਮੋਟਰਸਾਈਕਲ ਜੋੜ ਸਾਂ, ਸ਼ਾਹਰਾ ਵੀਡੀਓ ਅਪਲੋਡ ਹੋਏਗੀ, ਤਾਂ ਅਸਾਂ ਪੀਜ਼ਾ ਸ਼ੀਜ਼ਾ ਵੀ ਖਾਈ ਰਿਹਾ, ਤਾਂ ਹੁਣ ਅਸਾਂ ਜੁਲਨੇ ਹਾਂ ਸਿੱਧੇ ਖਾਦਮਾਬਾਦ। ਅੱਛਾ ਜੀ, ਤੁਸੀਂ ਦੱਸਣੇ ਚੱਲੇ ਹਾਂ, ਅਲਹਮਦੁਲਿਲਾ ਇਸ ਟਾਈਮ ਖਾਦਮਾਬਾਦ ਪੁੱਜੀ ਆਏ ਹਾਂ, ਔਰ ਚੈੱਕ ਕਰ ਸਕਦੇ ਹੋ ਕੁਝ ਲਾਈਨਾਂ ਇੱਧਰ ਚੱਲੀਆਂ ਪਈਆਂ, ਕੁਝ ਇਸ ਸਾਈਡ ਬੰਦੀਆਂ, ਔਰ ਹੁਣ ਆਸਤਾ ਆਸਤਾ ਅਸਾਂ ਅੱਗੇ ਚੱਲਣੇ ਹਾਂ, ਔਰ ਨਾਲ ਤੁਸੀਂ ਦੱਸਣੇ ਹਾਂ। ਜੀ ਜੀ, ਮੈਂ ਤੱਕਣਾ ਪਿਆ, ਮੈਂ ਸੋਚਣਾ ਐਵੇਂ ਆਉਣ ਤਾਂ ਨਹੀਂ ਨਾ ਹੋਈ ਅਸੀਂ, ਹੁਣ ਆ ਪੁੱਜੀ ਹੈ ਵਲਾਗਰ, ਇਹ ਅੰਦਰ ਕੋਈ ਵੱਲ ਮੋਲ ਦਿਸਣਾ ਆ। ਅੱਛਾ ਜੀ, ਤੁਸੀਂ ਦੱਸਣੇ ਆ ਇਸ ਸਾਈਡ ਲਾਈਟਿੰਗ ਲਈ ਵੀ, ਔਰ ਇਸ ਸਾਈਡ ਫੁਹਾਰਾ ਬਣਤਾ ਵਾ, ਠੀਕ ਹੈ, ਔਰ ਇਸਨੇ ਵਿੱਚ ਦੱਖਣੇ ਕਿਆ ਕੋਈ ਸਜਾਵਟ ਹੋਈ ਵੀ। ਮਾਸ਼ਾਅੱਲਾ ਜੀ, ਚੈੱਕ ਕਰੀ ਸਕਦੇ ਹੋ, ਬੜੀ ਖੂਬਸੂਰਤ ਸਜਾਵਟ ਹੋਈ ਵੀ ਹੈ, ਔਰ ਫੁਹਾਰਾ ਵੀ ਜਿਹੜਾ ਨਾ ਮਾਸ਼ਾਅੱਲਾ ਬੜਾ ਖੂਬਸੂਰਤ ਲੱਗਣਾ ਆ, ਔਰ ਨਾਲ ਹੀ ਸਾਡ ਅੱਛਾ ਅੱਛਾ, ਕਿੰਨੇ ਟਾਈਮ ਜੀ ਮੁਕੰਮਲ ਹੋ ਸੀ, ਕੱਲਾ ਜੀ ਹੋ ਜੇ ਸੀ? ਚਲੋ, ਬਿਲਕੁਲ, ਇਹ ਸਾਡ ਇੰਟਰੀ ਗੇਟ ਆ, ਠੀਕ ਆ, ਇਹ ਸਾਡ ਇੰਟਰ ਹੋ, ਚੈੱਕ ਕਰ ਸਕਦੇ ਹੋ। ਮਾਸ਼ਾਅੱਲਾ, ਅਸਾਂ ਇਸਨੇ ਵਿੱਚ ਜਾਣੇ ਹਾਂ, ਤੱਕਣੇ ਹਾਂ ਅੱਗਾ ਜੀਆਂ। ਮਾਸ਼ਾਅੱਲਾ, ਹੋਏ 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 ਹੋਏ, ਬੜੇ ਖੂਬਸੂਰਤ ਜਿਹੜਾ ਨਾ ਇਹ ਕੰਮ ਕੀਤਾ ਨੇ ਕਿ ਇਹ ਸਾਡੇ ਅੰਦਰ ਪਾਰਕ ਵਗੈਰਾ ਬਣਾ ਸੁਣ ਨਾ, ਇਹ ਅਜਿਹਾ ਕੰਮ ਕੰਪਲੀਟ ਕੋਈ ਨਹੀਂ ਹੋਇਆ, ਠੀਕ ਹੈ, ਇਹ ਜਗ੍ਹਾ ਉਹ ਰੱਖੀ ਨੇ ਜਿੱਥੋਂ ਬੰਦੇ ਇਸ ਤਰ੍ਹਾਂ ਵਿੱਚੋਂ ਗੁਜ਼ਰੀ ਨਾ, ਇੱਧਰ ਅੰਦਰ ਜਿਹੜੇ ਪਾਰਕ ਵਗੈਰਾ ਬਣਾ ਸੁਣ ਨਾ, ਉਹ ਤੱਕ ਸੁਣ। ਮਾਸ਼ਾਅੱਲਾ, ਬੜੀ ਖੂਬਸੂਰਤ ਲੱਗੀ ਰਹੀ ਲਾਈਟਿੰਗ ਇਸ ਟਾਈਮ, ਔਰ ਅਸਾਂ ਇਸ ਤਰ੍ਹਾਂ ਜੁਲਨੇ ਹਾਂ, ਨਾਲ ਲੱਗਿਆ ਉਥਾ ਜੀ ਹਾਂ,
ਤੁਸੀਂ ਨਾਲ ਦੱਸਣੇ ਆ। ਗ੍ਰੀਨ ਜਿਹੜਾ ਨਾ ਕਲਰ, ਇਹ ਮਾਸ਼ਾਅੱਲਾ ਬੜਾ ਖੂਬਸੂਰਤ ਆ। ਬਸ ਇਸੀ ਤਰ੍ਹਾਂ ਅੱਗੇ ਲਾਈਟਾਂ ਲੱਗੀਆਂ ਵਾ ਤਾਂ ਪਾਰਕ ਵਗੈਰਾ ਕੋ ਨਹੀਂ ਬਣਤੇ, ਅਸਾਂ ਇੱਥੋਂ ਵਾਪਸ ਚੱਲਣੇ ਜੀ ਜੀ। ਅੱਗੇ ਸਟੋਰੀ ਇਹ ਕਿ ਪਾਰਕ ਵਗੈਰਾ ਕੋ ਨਹੀਂ ਬਣਤੇ, ਖਾਲੀ ਇਸੇ ਤਰ੍ਹਾਂ ਇਹ ਗਲੀ ਬਣਾਈ ਨੇ। ਇਹ ਗਲੀ ਪਤਾ ਕਿਵੇਂ ਬਣਾਈ ਨੇ ਜੀ, ਇੱਧਰ ਪਾਰਕ ਵਗੈਰਾ ਬਣ ਸੁਣ ਜਿਹੜੇ ਇੱਥੋਂ ਬੰਦੇ ਜਿਹੜਾ ਨਾ ਗਲੀ 'ਚੋਂ ਗੁਜ਼ਰਨੇ ਤੱਕ ਸੁਣ। ਹਾਂ ਹੁਣ ਅੱਗੇ ਚੱਲਣੇ ਆ ਉਹ ਸਾਈਡ ਦੱਸਣੇ ਆ ਹੁਣ। ਮਾਸ਼ਾਅੱਲਾ ਜੀ ਮਾਸ਼ਾਅੱਲਾ, ਉਹ ਜਿਹੜੀ ਗਲੀ ਨੇ ਇੱਥੋਂ ਆਉਣੀ ਬਾਹਰ ਨਹੀਂ। ਜੰਪ ਤਾਂ ਕੋਈ ਨਾ, ਜੰਪ ਨੇ ਬਣਾਉਣੀ, ਜੰਪ ਨਾ ਬਣਾਉਣੇ ਕਿ ਆਸਤਾ ਚਲੋ, ਜਾਂ ਕਿ ਅਸੀਂ ਪਤਾ ਨਾ ਜਣੇ ਵਾ ਸਪੀਡਾਂ ਵਾਹ ਵਾਹ ਨਹੀਂ ਮਾਰਨੇ ਨਾ। ਆ ਜਗ੍ਹਾ ਨਾ ਆ ਪੁਣ ਜ਼ੋਰ ਬਣਾਈ ਨੇ ਜਗ੍ਹਾ, ਇਹ ਜਗ੍ਹਾ ਸਭ ਤੋਂ ਜ਼ਿਆਦਾ ਖੂਬਸੂਰਤ ਇਹ ਜਗ੍ਹਾ, ਜਾਂ ਪਾਰਕ ਵਗੈਰਾ ਇਸ ਨਾਲ ਰਹਿਣਾ ਆ। ਬਿਲਕੁਲ ਜੀ ਆ ਗੱਲ, ਯਾਤਰਾ ਕਰਨੇ ਆ ਨਾ, ਆ ਤੱਕ ਨਾ ਬਾਈਕ ਖੱਲੇ ਜੁਲਨੇ ਆ ਬਲੇ ਬਲੇ ਐ ਕਹਿ ਕੇ। ਹਾਂ ਬਾਈਕ ਅੱਛਾ ਖਿਲਾਉਣੀ ਹੈ ਨਾ, ਥੋੜ੍ਹਾ ਅੱਗਾ ਕਰੀ ਖਿਲਾਉਣੀ ਆਈ ਜਾ। ਚਲੋ ਜੀ ਅੱਛਾ ਕਰੀ ਖਿਲਾਈ। ਮਾਸ਼ਾਅੱਲਾ ਜੀ ਇਹ ਮੇਨ ਗੇਟ ਆ ਇੱਥੋਂ ਐਂਟਰ ਹੋਣੇ ਵਾਲਾ, ਉਸ ਸਾਈਡ ਬਣਾਇਆ ਆ ਇਸ ਸਾਈਡ ਨਹੀਂ ਆ। ਚਲੋ ਜੀ ਅਸਾਂ ਅੰਦਰ ਚੱਲਦੇ ਹਾਂ ਔਰ ਤੁਸੀਂ ਦੱਸਣੇ ਕਿ ਇਸ ਸਾਈਡ ਪਰ ਬੰਦੇ ਲੱਗੇ ਹੋਏ, ਇਸ ਲਈ ਕੰਮ ਜਿਹੜਾ ਨਾ ਜਾਰੀ ਆ ਕੰਮ ਕਰਨੇ ਪਏ। ਉਹ ਸਾਈਡ ਉਹ ਕੰਪਲੀਟ ਕੀਤਾ ਨਹੀਂ ਔਰ ਹੁਣ ਇਸੀ ਲੱਗੇ ਹੋਏ। ਮਾਸ਼ਾਅੱਲਾ ਇਸ ਸਾਈਡ ਫੁੱਲ ਸ਼ੁੱਲ ਵਗੈਰਾ ਲੱਗੇ ਹੋਏ, ਅਜਾ ਲਾਟਾਂ ਤੇਜ਼ ਲਈਆਂ ਕੋਣੇ ਨੇ, ਕਿਉਂਕਿ ਜਿਸ ਤਰ੍ਹਾਂ ਉਹ ਲੈਣ ਲਈ ਵੀ ਇਸ ਤਰ੍ਹਾਂ ਸੋਗੋ ਲੈਣ ਲੱਗ ਸੀ ਨਾ, ਫਿਰ ਇਹ ਸਹੀ ਕਲੀਅਰ ਆ ਜਿਤਨੇ ਫੁੱਲ ਵਗੈਰਾ ਇਹ ਨਜ਼ਰ ਇਸ ਹੁਣ ਆ ਚੈੱਕ ਕਰ ਸਕਦੇ। ਮਾਸ਼ਾਅੱਲਾ ਇੱਧਰ ਕੰਮ ਜਾਰੀ ਆ, ਇਹ ਲਾਟਾਂ ਵਗੈਰਾ ਲਾਈ ਦੇ ਨਾਲ ਔਰ ਅਸਾਂ ਹੁਣ ਚੱਲੇ ਹਾਂ ਅੱਗੇ ਉਸ ਸਾਈਡ। ਫਿਰ ਅਸਾਂ ਪਹਿਲੇ ਇਹ ਸਾਈਡ ਜਿਹੜੀ ਹੈ ਨਾ ਇਸ ਸਾਈਡ ਚੱਲੇ ਹਾਂ, ਇਸ ਸਾਈਡ ਤੱਕਣੇ ਹਾਂ ਇੱਧਰ ਕਿਆ ਕੁਝ ਮੋਲਾ। ਮਾਸ਼ਾਅੱਲਾ ਜੀ ਇੱਧਰ ਜਿਹੜਾ ਨਾ ਫੁਹਾਰਾ ਉਹ ਬਣਾਈ ਤਾਂ ਕੰਪਲੀਟ ਕਿੱਦਾਂ ਨੇ, ਚੱਲਣਾ ਛੱਲਣਾ ਕੋਈ ਨਹੀਂ ਇਸਨੇ ਵਿੱਚ ਤੱਕੀ ਸਕਦੇ ਹੋ। ਲਾਈਟ ਲਾਈ ਨਹੀਂ ਪਿਛਲੇ ਸਾਲ ਜਿਹਨੂੰ ਮੈਂ ਤੱਕਿਆ ਕਾਫੀ ਜ਼ਿਆਦਾ ਹੀ ਆ ਚੇਂਜਿੰਗ ਥੋੜ੍ਹੀ ਨਜ਼ਰ ਨਹੀਂ, ਤਾਂ ਵੈਸੇ ਪਿਛਲੇ ਸਾਲ ਨੂੰ ਜਿਹਨੂੰ ਕੰਮ ਥੋੜ੍ਹਾ ਕੱਢ ਲੈਣਾ, ਪਿਛਲੇ ਸਾਲ ਜਿਹਨੂੰ ਬਹੁਤ ਜ਼ਿਆਦਾ ਕੰਮ ਕੀਤਾ ਉਸਨੇ। ਇਹ ਸਾਈਡ ਅਸਾਂ ਆਏ ਹਾਂ ਚੈੱਕ ਕਰ ਸਕਦੇ ਹੋ। ਮਾਸ਼ਾਅੱਲਾ ਇੱਧਰ ਵੀ ਜਿਹੜੀ ਲਾਈਟਿੰਗ ਦੀਆਂ ਲੜੀਆਂ ਜੀਆਂ ਇਸਨੇ ਡਿਜ਼ਾਇਨ ਦਿੱਤਾ ਗਿਆ ਉਹ ਬੜਾ ਖੂਬਸੂਰਤ ਤਰੀਕੇ ਨਾਲ ਔਰ ਇੱਥਾਂ ਇਹ ਵੀ ਲਈਆਂ ਗਈਆਂ। ਅਜਾ ਕੰਮ ਜਿਹੜਾ ਉਹ ਆਹਾਂ 'ਚ ਮੁਕੰਮਲ ਹੋਈ ਆ, ਕੰਪਲੀਟ ਹੋਈ ਆ, ਅਜਾ ਕੰਮ ਕੰਪਲੀਟ ਕੌਣ ਹੋਇਆ, ਅਜਾ ਕੰਮ ਜਾਰੀ ਆ ਇਸ ਟਾਈਮ। ਉੱਧਰ ਵੀ ਜਿਹੜੇ ਨਾ ਬੰਦੇ ਉਹ ਲੱਗੇ ਹੋਏ ਕੰਮ ਸ਼ੰਮ ਕਰਨੇ ਪਏ, ਆਹ ਚੈੱਕ ਕਰ ਸਕਦੇ ਹੋ ਇੱਧਰ ਫੁਹਾਰਾ ਬਣਿਆ ਨੇ ਔਰ ਇਸ ਪਰ ਡਿਜ਼ਾਇਨਿੰਗ ਵਗੈਰਾ ਬਣਨੇ ਪਏ ਔਰ ਫੁੱਲ ਵਗੈਰਾ ਲਾਉਣੇ ਪਏ। ਇਹ ਜਿਹੜੀ ਪੇਨ ਹੋਣੀ ਨਾ ਬਲੈਕ ਗੋਲਡ ਵਾਈਟ ਇਸ ਤਰ੍ਹਾਂ ਲੱਗੀ ਹੋਈ ਹੈ। ਅਸਲਾਮ ਵਾਲੇਕੁਮ।
ਹਾਂਜੀ ਭਾਈ, ਕੀ ਹਾਲ ਆ? ਠੀਕ ਹੋ? ਠੀਕ ਠਾਕ, ਸਿਹਤ ਵੀ ਠੀਕ ਹੈ? ਕੰਮ ਜਾਰੀ ਆ? ਕਿਤਨਾ ਕੁ ਰਹੀ ਆ ਹੋਰ ਕੰਮ ਕੰਪਲੀਟ? ਜਨਾਬ ਹਲੇ ਕਲਰ ਨਹੀਂ ਤਿਆਰ, ਪੂਰੀ ਲਾਸਾ। ਠੀਕ ਹੋਈ ਆ ਮਜ਼ੀਦ? ਠੀਕ ਹੋ ਨਾ ਜਨਾਬ, ਰਾਈਟਿੰਗ ਕੀਤੀ ਆ ਨਾ ਸਾਰੀ? ਬਿਲਕੁਲ, ਮੈਂ ਇਹ ਵੀਡੀਓ ਗੱਲ ਕਰਨਾ ਸੋ, ਮੈਂ ਮਾਸ਼ਾਅੱਲਾ ਬੜੇ ਜ਼ਬਰਦਸਤ ਤਰੀਕੇ, ਬੜੀ ਮਿਹਨਤ ਇਸ ਭਰੀ। ਠੀਕ ਹੋਈ ਆ? ਤਾਂ 12 ਰਬੀ ਅਵਲ ਦਿਨ ਜੀ ਕੰਪਲੀਟ ਹੋ ਜੈਸੀ ਇਨਸ਼ਾਅੱਲਾ। ਠੀਕ ਹੈ, ਪਿਛਲੇ ਸਾਲ ਇਸ ਸਾਲ ਹੀ ਕੋਈ ਫਰਕ ਹੈ ਜਾਂ? ਕਾਫੀ ਫਰਕ ਹੈ ਜੀ, ਤੱਕੋ ਨਾ ਡਿਫਰੈਂਟ ਹੈ, ਇਹ ਫੁਹਾਰਾ ਡਿਫਰੈਂਟ ਹੈ, ਬਿਲਕੁਲ ਆਹ ਡਿਫਰੈਂਟ ਆ। ਜਿਸ ਤਰ੍ਹਾਂ ਪਿਛਲੀ ਵਾਰੀ ਮੈਂ ਕਿਹਾ ਜਿਹਨੂੰ ਉਸ ਤਰੀਕੇ ਨੀ ਲਾਈਟਿੰਗ ਇਤਨੀ ਨਹੀਂ, ਅੱਜ ਤਰ੍ਹਾਂ ਪਿਛਲੀ ਵਾਰੀ ਬਹੁਤ ਜ਼ਿਆਦਾ ਹੈ। ਕਾਫੀ ਸਨ ਜੀ, ਕਾਫੀ ਜਨਾਬ ਟਾਈਮ ਨਹੀਂ ਸੀ ਇਤਨਾ। ਬਿਲਕੁਲ, ਬਾਰਿਸ਼ਾਂ ਸਨ, ਉਸ ਤੋਂ ਬਾਅਦ ਜਨਾਬ ਚੱਕਰ ਵਗੈਰਾ ਸਨ, ਕਾਫੀ ਨਹੀਂ ਬਾਰਿਸ਼ਾਂ ਕਾਫੀ ਜ਼ਿਆਦਾ ਰਹੀਆਂ। ਬਿਲਕੁਲ, ਜ਼ਾਹਿਰ ਗੱਲ ਇਹ ਤਕਰੀਬਨ ਮਹੀਨਾ ਪਹਿਲੇ ਕੰਮ ਸ਼ੁਰੂ ਹੋ ਜਾਣਾ ਹੋਣਾ। ਬਿਲਕੁਲ, ਬਾਰਿਸ਼ ਕਾਫੀ ਹੋਈ ਨਾ ਜੀ, ਅੱਲਾ ਪਾਕ ਹੁਣ ਵੀ ਮੁਹਲਤ ਦਾ। ਚਲੋ, ਤਾਂ ਕੋਨੇ ਅੱਲਾ ਨੇ ਰਹਿਮਤ ਵੀ ਨਾਲ ਹੀ ਨਾ। ਕਾਫੀ ਜਨਾਬ ਮਿਹਨਤ ਹੋਈ ਹੈ, ਲੇਕਿਨ ਅੱਗਾ ਨੇ ਠੀਕ ਹੈ, ਉਸਨੇ ਬਰਾਬਰ ਹੀ ਹੈ, ਲੇਕਿਨ ਜਿਹਨੂੰ ਲਾਈਟਿੰਗ ਇਸ ਵਜ੍ਹਾ ਤੋਂ ਕਾਟਾ, ਕਾਫੀ ਲਾਈਟਿੰਗ ਸਰੀ ਵੀ ਗਈ ਹੈ। ਬਿਲਕੁਲ, ਚਲੋ ਜੀ, ਅਸਾਂ ਇਨਸਾਨ ਬੰਦਾ ਕੋਸ਼ਿਸ਼ ਕਰਨਾ ਕਿ ਜਿਤਨੀ ਖੁਸ਼ੀ ਬਣਾਈ ਜਾ, ਜਿਤਨੇ ਤੋਂ ਜ਼ਿਆਦਾ ਹੋਈ ਜਾ। ਚਲੋ ਜੀ, ਕੰਮ ਸ਼ੰਮ ਇੱਧਰ ਰੱਖਨੇ ਕਿ ਕੰਪਲੀਟ ਜਿਹੜਾ 12 ਰਬੀ ਅਵਲ ਨੇ ਦਿਨ ਜੀ ਇਨਸ਼ਾਅੱਲਾ ਕਰੀ ਛੋੜ ਸਾਂ। ਹੁਣ ਅਸਾਂ ਉਹ ਸਾਡ ਅੱਗੇ ਤਾਂ ਕੋਣੀ, ਬਸ ਇੱਥਾ ਜੀ ਨਾ, ਬਸ ਠੀਕ ਹੈ ਜੀ। ਮਾਸ਼ਾਅੱਲਾ, ਕਾਫੀ ਮਿਹਨਤ ਕਰੀ, ਇਤਨੀ ਖੂਬਸੂਰਤ ਇਹ ਰਾਈਟਿੰਗ ਕੀਤੀ ਨੇ। ਠੀਕ ਹੈ, ਚੈੱਕ ਕਰੀ ਸਕਦੇ ਹੋ, ਮਾਸ਼ਾਅੱਲਾ।